ਭੈਣ ਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਵੀਰੇ। ਕੀ ਨਾਮ ਆ ਜੀ ਤੁਹਾਡਾ? ਬਲਜੀਤ ਕੌਰ। ਭੈਣ ਜੀ ਕੀ ਸਮੱਸਿਆ ਸੀ ਤੁਹਾਡੀ? ਮੈਨੂੰ ਵੀਰੇ ਸਿੱਕਾਂ ਲੱਗ ਜਾਂਦੀਆਂ ਨੇ। ਇਹ ਸਿੱਕਾਂ ਲੱਗ ਜਾਂਦੀਆਂ ਨੇ। ਕਿੰਨੇ ਕੁ ਸਾਲਾਂ ਤੋਂ? ਕਈ 4-5 ਸਾਲ ਹੋ ਗਏ ਜੀ। 4-5 ਸਾਲ ਤੋਂ ਛਿੱਕਾਂ ਲੱਗ ਜਾਂਦੀਆਂ ਸੀ? ਹਾਂਜੀ। ਕਿੰਨੀਆਂ ਕਿੰਨੀਆਂ ਕਿ ਛਿੱਕਾਂ ਮਾਰਦੇ ਸੀ ਤੁਸੀਂ? ਹੱਥਾਂ ਤੱਕ ਦੀ 100 ਮਾਰ ਹੋ ਜਾਂਦੀ ਹੈ ਜੀ। ਓਏ ਹੋਏ ਦਿਨ 'ਚ 100 ਛਿੱਕਾਂ ਮਾਰ ਕੇ ਬਹੁਤ ਸਿਰ ਦੁਖਣ ਲੱਗ ਜਾਂਦਾ ਹੋਣਾ ਫਿਰ ਤਾਂ। ਹਾਂਜੀ। ਬੁਰਾ ਹਾਲ ਹੀ ਹੋ ਜਾਂਦਾ ਹੋਣਾ। ਹਾਂਜੀ ਬੁਰਾ ਹਾਲ। ਮੈਂ ਤਾਂ ਪਈਓ ਰਹਿ ਜਾਂਦੀ ਹਾਂ ਵੀਰ ਜੀ। ਫਿਰ ਕਿੰਨੀਆਂ ਕੁ ਦਵਾਈਆਂ ਲਈਆਂ ਬੀਬੀ? ਵੀਰ ਜੀ ਮੈਂ ਤਾਂ ਬਹੁਤ ਥਾਵੇਂ ਦਵਾਈ ਲੈ ਲਈ। ਕਿਤੋਂ ਫਰਕ ਪਿਆ? ਮੈਂ ਤਾਂ ਜੀ ਸਾਡਾ ਹਸਪਤਾਲ ਇਹਦੇ ਕੋਲ ਪਿਆ ਵੀਰੇ ਜੀ। ਡਾਕਟਰ ਸ਼ਾਰਦਾ ਤੋਂ ਫਰਕ ਪੈ ਗਿਆ? ਹਾਂਜੀ। ਹੋਰ ਕਿਤੋਂ ਨਹੀਂ ਪਿਆ? ਨਾ ਵੀਰੇ। ਇੱਥੇ ਕਿੰਨੀ ਦੇਰ ਇਲਾਜ ਚੱਲਿਆ ਭਾਈ? ਇੱਥੇ ਮੇਰਾ 7-8 ਮਹੀਨੇ ਚੱਲਿਆ। 7-8 ਮਹੀਨੇ 'ਚ ਤੁਸੀਂ ਠੀਕ ਹੋ ਗਏ ਹੋ? ਹਾਂ ਵੀਰ ਜੀ ਠੀਕ ਹੋ। ਹੁਣ ਛਿੱਕਾਂ ਬੰਦ ਨੇ ਜੀ? ਹਾਂ ਵੀਰੇ ਸਿੱਕਾਂ ਠੀਕ। ਹੁਣ ਸਹੀ ਹੋ? ਹਾਂਜੀ। ਦਵਾਈ ਬੰਦ ਆ? ਦਵਾਈ ਬੰਦ ਆ। 6-7 ਮਹੀਨੇ 'ਚ ਤੁਸੀਂ ਠੀਕ ਹੋ ਗਏ ਹੋ ਹਨਾ? ਤੇ ਕੀ ਕਹਿਣਾ ਚਾਹੁੰਦੇ ਹੋ ਹਸਪਤਾਲ ਦੇ ਬਾਰੇ, ਡਾਕਟਰ ਬਾਰੇ? ਡਾਕਟਰ ਸਾਰਦਾ ਤੋਂ ਦਵਾਈ ਲੈਣ ਵੀਰ ਜੀ। ਚਲੋ ਬਹੁਤ ਬਹੁਤ ਧੰਨਵਾਦ।